सचिवकाल में हरप्रीत कौर लेके हाजिरा पंजाब न्यूज बुलेटिन शुरुआत करांगे आज दिया हेडलाइंस दे नाल। दलजीत दोसांझ दी फिल्म पंजाब 95 च कट लाउण दा मामला एजीपीसी मेंबर गरेवाल वालों जथेदार नाल मुलाकात। गुरचरण सिंह गरेवाल ने जथेदार नूं सौंपिया मंग पत्र। पंचायती चोणां दे मुद्दे ते बलकौर सिंह दा बयान दूजे सरपंच उम्मीदवार ते भटके बलकौर सिंह विरोधी धिर नूं सुनाईयां खरियां खरियां। पंचायती चोणां नूं लैके वड्डी अपडेट सोमवार नूं एक एक मुद्दे ते होवेगी सुनवाई। राजा विड़िंग भी बोले सानू है उम्मीद साडे हक च होवेगा फैसला। सीएम मान ने कीती गवर्नर नाल मुलाकात सूबे दे अहम मुद्दियां ते कीती चर्चा। राजभवन गए सन सीएम मान। ते हुण खबरां विस्तार दे नाल। दलजीत दोसांझ दी बहुत चर्चित फिल्म पंजाब 95 मुड़ मुश्किलां दे विच घिरी नजर आ रही है अते सेंसर बोर्ड वल्लों 120 कट लगाए जाण दी हदायत कीती गई सी जिस दा कि हुण विरोध कीता जा रहा। दस दे कि फिल्म दे विच काले दौर दी सच्चाई दिखाई गई आ जिथे कि हुण इस मामले नूं लै के एजीपीसी दे मैंबर गरेवाल वल्लों जथेदार दे नाल मुलाकात कीती गई ते गुरचरण सिंह गरेवाल ने जथेदार नूं मंग पत्र सौंपिया। अमृतसर श्रोमणी गुरुद्वारा प्रबंधक कमेटी दे मैंबर गरेवाल श्री अकाल तख्त साहब दे जथेदार ज्ञानी रघुवीर सिंह नाल मुलाकात करने लई पहुंचे। इस मौके गरेवाल ने कहा कि पिछले दिनी जथेदार साहब दी तबीयत ठीक ना होण करके असीं उन्हां दा अज हाल चाल पुछिया ते उन्हां दे नाल गलबात कीती अते दलजीत दोसांझ दी फिल्म पंजाब 95 नूं लै के जिस विच 120 कट लगाए गए ने उसका विरोध किया जा रहा ते गुरचरण सिंह गरेवाल ने जथेदार नूं मंग पत्र सौंपिया ते इस ते गलबात करदे हुए की कुछ बोले गुरचरण सिंह गरेवाल तुसी भी सुनो। साडी कौम दे महान एक योधे जिन्हों असीं कह लईए कि ह्यूमन राइट्स नाल संबंधित गुरु तेग बहादुर जी महाराज ने एक रस्ता दिखाया कि मानवता दे भले लई कार्ज करने आ। जसवंत सिंह खालड़ा उन्हां विचों इक है जिन्हां ने अपना आपा भी कुरबान किया अपना जीवन भी कुरबान किया। उन्हां दे नाल संबंधित उन्हां दे परिवार की उन्हां दी धर्मसपत्नी बीबी परमजीत कौर खालड़ा वो वालों ना एक चिट्ठी पंथ दे नाल जारी की गई। दो चार दिन हो गया ये चिट्ठी है जिहड़ी पंथ दे नाल जारी की गई आ। ये चिट्ठी एक फिल्म बनी है जिहड़ी 2 साल तो पहलां दी बनी है ते पंजाब 95 नाम आ फिल्म दा। उस नूं बड़े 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 गेड़े कढ़े कढ़ाए जा रहे आ जिहड़ा साडा सेंसर बोर्ड आ। हुण अखीर ते इत्थे तक आ गई गल कि उहदे च 120 कट लाउण दा ऐलान हो गया भी जे तुसीं 120 कट लाउने हो। उस कट दे विच उहनां ने कहा कि उहदा नाम भी नहीं होना चाहीदा ਉਹ ਸਥਾਨ ਵੀ ਨਹੀਂ ਜਿੱਦਾਂ ਦੇ ਨਾਮ ਜ਼ਿਕਰ ਕੀਤੇ ਆ ਉਹ ਵੀ ਨਹੀਂ ਹੋਣੇ ਚਾਹੀਦੇ ਅਤੇ ਗੁਰਬਾਣੀ ਦੀਆਂ ਜਿਹੜੀਆਂ ਕੀਰਤਨ ਦੀਆਂ ਧੁਨਾਂ ਨੇ ਉਹਦੇ ਵਿੱਚ ਉਸ ਸਮੇਂ ਦੇ ਨਾਲ ਸੰਬੰਧਿਤ ਉਹ ਵੀ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ। ਸੋ ਇਹ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਦੇਖੀਆਂ ਸੋ ਸਾਡੇ ਮਨ ਨੂੰ ਵੀ ਬਹੁਤ ਵੱਡੀ ਠੇਸ ਆ। ਸਿੱਖਾਂ ਦੀ ਨਸਲਕੁਸ਼ੀ ਸ਼ਬਦ ਅਸੀਂ ਕਹਿੰਦੇ ਹਾਂ ਪਰ ਉਸ ਨਸਲਕੁਸ਼ੀ ਦੇ ਸਬੂਤ ਆ ਜਿਹੜੇ ਉਹ ਪੰਜਾਬ 95 ਦੇ ਵਿੱਚ ਜਿਹੜੇ ਸਾਹਮਣੇ ਦਿਖਾਏ ਗਏ ਆ ਉਹਦੇ ਮੁਕਾਬਲੇ ਤਾਂ ਮੈਂ ਕਹਿੰਦਾ ਵੀ ਇਸ ਜ਼ਿੰਦਗੀ 'ਚ ਮੈਂ ਏਡੀ ਵੱਡੀ ਇਸ ਤਰ੍ਹਾਂ ਦੀ ਇਤਿਹਾਸ ਦਰਸਾਉਂਦੀ ਕੋਈ ਫਿਲਮ ਨਹੀਂ। ਕੁੱਲ ਸਿੱਖਾਂ ਦੀ ਸਰਮੌਰ ਸੰਸਥਾ ਸਿੱਖਾਂ ਨਾਲ ਸੰਬੰਧਿਤ ਮਾਮਲਾ ਵਾ ਸਿੱਖਾਂ ਦੀ ਨਸਲਕੁਸ਼ੀ ਦਾ ਮਸਲਾ ਅਤੇ ਇਹ ਦੋਨੇ ਸੰਸਥਾਵਾਂ ਜਿਹੜੀਆਂ ਉਹਨਾਂ ਨੂੰ ਇਸ ਬਾਰੇ ਵਿਚਾਰ ਦੇਣਾ ਚਾਹੀਦਾ। ਸੋ ਸਿੰਘ ਸਾਹਿਬ ਨੇ ਇਹ ਸਾਰੀ ਵਿਚਾਰ ਜਿਹੜੀ ਆ ਬਹੁਤ ਠਰੰਮੇ ਨਾਲ ਸਮਝੀ ਹੈ ਅਤੇ ਸੁਣੀ ਆ ਸਾਡੀ ਭਾਵਨਾ ਨੂੰ ਸਮਝਿਆ ਅਤੇ ਉਹਨਾਂ ਨੇ ਇਹਦੇ 'ਤੇ ਕਿਹਾ ਵੀ ਮੈਂ ਇਹਦੇ 'ਤੇ ਜਲਦੀ ਕੋਈ ਨਾ ਕੋਈ ਕਾਰਵਾਈ ਕਰਦਾ। ਦੱਸ ਦੇ ਕਿ ਦਲਜੀਤ ਦੋਸਾਂਝ ਦੀ ਬਹੁਤ ਚਰਚਿਤ ਫਿਲਮ ਪੰਜਾਬ 95 ਮੁੜ ਮੁਸ਼ਕਿਲਾਂ ਦੇ ਵਿੱਚ ਘਿਰੀ ਹੋਈ ਨਜ਼ਰ ਆ ਰਹੀ ਆ। ਸੈਂਸਰ ਬੋਰਡ ਦੇ ਵੱਲੋਂ 120 ਕੱਟ ਲਗਾਏ ਜਾਣ ਦੀ ਹਦਾਇਤ ਕੀਤੀ ਗਈ ਸੀ ਜਿਸ ਦਾ ਕਿ ਹੁਣ ਵਿਰੋਧ ਕੀਤਾ ਜਾ ਰਿਹਾ। ਇੱਥੇ ਹੀ ਦੱਸ ਦਈਏ ਕਿ ਫਿਲਮ ਦੇ ਵਿੱਚ ਕਾਲੇ ਦੌਰ ਦੀ ਸੱਚਾਈ ਦਿਖਾਈ ਗਈ ਆ ਜਿੱਥੇ ਕਿ ਹੁਣ ਇਸ ਮਾਮਲੇ ਨੂੰ ਲੈ ਕੇ ਐਜੀਪੀਸੀ ਦੇ ਮੈਂਬਰ ਗਰੇਵਾਲ ਵੱਲੋਂ ਜਥੇਦਾਰ ਦੇ ਨਾਲ ਮੁਲਾਕਾਤ ਕੀਤੀ ਗਈ ਆ। ਅੱਗੇ ਕੀ ਫੈਸਲਾ ਆਉਂਦਾ ਆ ਇਹ ਦੇਖਣਾ ਹੋਵੇਗਾ। ਵਿਰੋ ਰਿਪੋਰਟ। ਉਹਦੇ ਸਰਪੰਚੀ ਚੋਣਾਂ ਨੂੰ ਲੈ ਕੇ ਮਰਹੂਮ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਵੱਲੋਂ ਆਪਣੇ ਸਹਿਯੋਗ ਵਾਰ ਦੇ ਹੱਕ ਦੇ ਵਿੱਚ ਪਿੰਡ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ। ਉਹਨਾਂ ਵੱਲੋਂ ਆਪਣੀ ਪੰਚਾਇਤ ਦੌਰਾਨ ਕੀਤੇ ਗਏ ਵਿਕਾਸ ਕਾਰਜ ਪਿੰਡ ਵਾਸੀਆਂ ਨੂੰ ਗਿਣਵਾਏ ਗਏ। ਇਸ ਦੌਰਾਨ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਸ਼ਰਾਬ ਦਾ ਸੇਵਨ ਨਾ ਕਰੋ ਅਤੇ ਇੱਕ ਸੂਝਵਾਨ ਵੋਟਰ ਦੀ ਤਰ੍ਹਾਂ ਆਪਣੇ ਹੱਕਾਂ ਨੂੰ ਦੇਖਦੇ ਹੋਏ ਵੋਟ ਦਾ ਇਸਤੇਮਾਲ ਕਰੋ। ਇੱਥੋਂ ਤੱਕ ਕਿ ਉਹਨਾਂ ਨੇ ਵਿਰੋਧੀ ਪਾਰਟੀ ਦੇ ਸਰਪੰਚ ਨੂੰ ਖਰੀਆਂ ਖਰੀਆਂ ਸੁਣਾ ਦਿੱਤੀਆਂ।
मरहूम पंजाबी गायक सिद्धू मूसेवाले दे पिता बलकौर सिंह वल्लों अपने सहयोग वार दे हक दे विच पिंड दे विच चोण प्रचार कीता गया। पंचायती चोणां नूं लै के सारे पासे तैयारियां जोरां शोरां ते चल रहियां ने। इत्थे बलकौर सिंह दी गल करिए तां उहनां दे वल्लों भी अपने सहयोग वार दे हक दे विच पिंड च चोण प्रचार कीता गया। उहनां वल्लों अपनी पंचायत दौरान कीते गए विकास कार्ज पिंड वासियां नूं गिणवाए गए। इस दौरान उहनां ने पिंड दे लोकां नूं अपील कीती कि शराब का सेवन ना करो, एक सूझवान वोटर की तरह अपने हकों नूं देखदे हुए वोट का इस्तेमाल करो। इस दौरान उन्हां दूजे पासे खड़े सरपंच दे उम्मीदवार ते गुस्सा भी जाहिर कीता। दस दे कि अपने उम्मीदवार दे हक दे विच वोटां मंगियां गायक शुभदीप सिंह सिद्धू मूसेवाले दे पिता बलकौर सिंह वल्लों बीते दिनी मूसा पिंड दे लोकां नूं सरपंची चोणां च खड़े उम्मीदवारां चों वधिया उम्मीदवार की पहचान करवाउण लई साथ दे विच पहुंच के अपने पक्ष दे उम्मीदवार दे हक दे विच चोण प्रचार कीता गया। ऐथे ही बस नहीं हुंदी बल्कि विरोधी धिरां नूं भी खरियां खरियां सुना दित्तियां। की आखदे ने बलकौर सिंह, आओ तुहानूं सुनाउंदे हां। इह मेरे पुत्त ने दित्ता है शमशान घाट नूं सड़क 16 लाख दी बना के दित्ती है, इहदा पंचायत नाल कोई लेना देना नहीं। 25 लाख दी तुहानूं लाइब्रेरी बना के दित्ती है, इहदे नाल पंचायत दा कोई लेना देना नहीं। इह मेरे पुत्त दे मूंह नूं ਉਹਦੀ ਹਮਦਰਦੀ ਦੇ ਵਿੱਚ ਪੈਸਾ ਆਇਆ ਜਿਹੜਾ ਥੋੜੇ ਨਗਰ ਦੇ ਉੱਤੇ ਲੱਗਿਆ ਹੈਗਾ, ਤੇ ਐਵੇਂ ਕੋਈ ਬੰਦਾ ਕਹਿੰਦਾ। ਮੈਂ ਕਹਿੰਦਾ ਜੇ ਕਿਸੇ ਨੂੰ ਫਿਰ ਵੀ ਕਿਸੇ ਮੇਰੇ ਕੰਮ ਦੇ ਵਿੱਚ ਇਤਰਾਜ਼ ਹੈ, ਥਾਪਰ ਮਾਡਲ ਮਾਨਾ ਦਾ ਬਣਿਆ ਹੋਇਆ, ਥਾਪਰ ਮਾਡਲ ਗਾਗੋਵਾਲ ਦਾ ਬਣਿਆ ਹੋਇਆ, ਜਾ ਕੇ ਉਹਦੇ ਨਾਲ ਘੰਟੀ ਨਾਲ ਖੜਕਾ ਕੇ ਦੇਖੋ ਤੇ ਥਾਪਰ ਮਾਡਲ ਸਾਡਾ ਵੀ ਬਣਿਆ ਹੋਇਆ ਪੈਰ ਤੋਂ ਲੈ ਕੇ ਥੱਲੇ ਵਾਲੇ ਮਾਡਲ ਤੋਂ ਲੈ ਕੇ ਸਰੀਏ ਦੀ ਡੱਬੀ ਤੋਂ ਲੈ ਕੇ ਵੀਡੀਓ ਸਾਡੇ ਕੋਲੇ ਨੇ। ਕਿਸੇ ਨੂੰ ਸਾਡੀ ਕੁਆਲਿਟੀ ਤੇ ਸ਼ੱਕ ਹੋਵੇ, ਆਹ ਜਿਹੜਾ ਨਵਾਂ ਬਣਨ ਵਾਲਾ ਸਰਪੰਚ ਹੈ ਇਹਨੇ ਆਉਣ ਸਾਰ ਮੇਰੀ RTI ਪਾਈ ਜਾ ਕੇ ਉੱਥੇ, RTI ਚੱਕ ਕੇ ਨਹੀਂ ਲਿਆ, ਤਿਆਰ ਕੀਤੀ ਪਈ ਆ ਵੀਡੀਓ ਸਾਹਿਬ। ਤੇ ਮੈਂ ਉਹਨੂੰ ਕਿਹਾ ਵੀ ਬੁਲਾਓ, ਇਹਨੂੰ ਦਿਓ RTI, ਸਰਕਾਰ ਇਹਦੀ ਹੈ, ਮੰਤਰੀ ਕੋਲ ਸਰੋਪਾ ਪਾਇਆ ਕਰੇ ਘਰ ਬਈ ਜਿਹੜੀ ਮੇਰੇ ਤੇ ਕਰਨੀ ਹੈ। ਵੀਰੋ ਪੱਲੇ ਸੱਚ ਹੈ, ਨਾ ਡਰਿਆ ਅੱਜ ਨਾ ਡਰਾਂ ਕੱਲ, ਮੈਂ ਤੁਹਾਡੇ ਕੋਲੇ ਆਉਣਾ ਨਹੀਂ ਸੀ। ਮੇਰੀ ਸਲਾਹ ਇਹ ਸੀ ਵੀ ਮੈਂ ਉਮੀਦਵਾਰ ਦੇਤਾ, ਸਿਆਣਾ ਮੁੰਡਾ ਨਗਰ ਆਪੇ ਵੋਟਾਂ ਪਾ ਕੇ ਜਿਤਾ ਦੂਗਾ, ਪਰੰਤੂ ਮੇਰੇ ਉਂਗਲਾਂ ਲਾਉਣੋਂ ਹਟਦੇ ਨਹੀਂ। ਰੋਜ਼ ਨਵੀਂ ਵੀਡੀਓ, ਜਦੋਂ ਮੈਂ ਸ਼ਰਨੀ ਦੇ ਪਰਿਵਾਰ ਨਾਲ ਕਦੋਂ ਵਾਅਦਾ ਕਰ ਲਿਆ ਵੀ ਅਗਲੀ ਸਰਪੰਚੀ ਤੈਨੂੰ ਦੇਵਾਂਗੇ। ਸਰਪੰਚੀ ਦੇ ਨਾਲ ਹੁੰਦਾ ਕੌਣ ਆ, ਮੇਰੇ ਕੋਲ ਦੋ ਵੋਟਾਂ ਨੇ, ਦੋ ਵੋਟਾਂ ਨਾਲ ਮੈਂ ਸਰਪੰਚੀ ਦੇ ਦੂੰਗਾ। ਜਿਹੜਾ ਨਵਾਂ ਕੈਂਡੀਡੇਟ ਹੈ, ਜੋ ਕੋਈ ਜ਼ਿਆਦਾ ਇਸ ਗੱਲ ਤੇ ਦਾਅਵਾ ਕਰਦਾ, ਮੈਨੂੰ ਸੱਦੋ, ਮੈਂ ਉਸ ਗੱਲ ਦਾ ਵੀਰੇ ਸਾਹਮਣੇ ਜਵਾਬ ਦੇਵਾਂ। ਕਿਸੇ ਤੇ ਐਲੀਗੇਸ਼ਨ ਲਾ ਕੇ ਉਹਨੂੰ ਏਅਰ ਕਰ ਦੇਣਾ ਇਹ ਧਰਮ ਨਹੀਂ ਹੈਗਾ। ਜਿਹੜੇ ਬੰਦੇ ਤੇ ਇਲਜ਼ਾਮ ਲੱਗਦਾ ਉਸ ਬੰਦੇ ਨੂੰ ਜਾ ਕੇ ਪੁੱਛੋ, ਭਾਈ ਤੇਰੇ ਤੇ ਇਲਜ਼ਾਮ ਲੱਗੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦਾ। ਦੱਸ ਦੇ ਕਿ ਇਸ ਦੌਰਾਨ ਉਹਨਾਂ ਨੇ ਪਿੰਡ ਦੇ ਲੋਕਾਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਬੇਸ਼ੱਕ ਸਰਪੰਚੀ ਚੋਣਾਂ 'ਚ ਸ਼ਰਾਬ ਚੱਲ ਰਹੀ ਆ, ਪਰ ਦੇਖ ਕੇ ਸ਼ਰਾਬ ਦਾ ਸੇਵਨ ਕਰੋ, ਕਿਉਂਕਿ ਇਹ ਨਾ ਹੋਵੇ ਕਿ ਤੁਹਾਨੂੰ ਚੁੱਕ ਕੇ ਘਰ ਛੱਡ ਕੇ ਆਉਣਾ ਪਵੇ। ਜਾਣੀ ਕਿ ਉਹਨਾਂ ਨੇ ਇੱਕ ਪਾਸੇ ਲੋਕਾਂ ਨੂੰ ਸਿੱਧੇ ਤੌਰ 'ਤੇ ਕਿਹਾ ਕਿ ਇਹ ਸ਼ਰਾਬ ਸਾਡੀ ਸਿਹਤ ਲਈ ਠੀਕ ਨਹੀਂ ਆ, ਤੁਸੀਂ ਇਸਦਾ ਇਸਤੇਮਾਲ ਨਾ ਕਰੋ, ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਇਹਨਾਂ ਵੋਟਾਂ ਦੇ ਚੱਲਦਿਆਂ ਕਿਸੇ ਦਾ ਕੋਈ ਨਫ਼ਾ ਨੁਕਸਾਨ ਨਹੀਂ ਹੋਣਾ ਚਾਹੀਦਾ। ਰਿਪੋਰਟ। ਪੰਜਾਬ ਦੀਆਂ ਪੰਚਾਇਤੀ ਚੋਣਾਂ ਨੂੰ ਲੈ ਕੇ ਵੱਡੀ ਅਪਡੇਟ ਵੀ ਸਾਹਮਣੇ ਆਈ ਆ। ਚੋਣਾਂ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਅੱਜ ਹੋਈ ਸੁਣਵਾਈ ਦੌਰਾਨ ਅਦਾਲਤ ਨੇ 9 ਅਕਤੂਬਰ ਨੂੰ 275 ਪੰਚਾਇਤਾਂ ਦੀਆਂ ਚੋਣਾਂ 'ਤੇ ਰੋਕ ਲਗਾਉਣ ਦੇ ਫੈਸਲੇ 'ਤੇ ਇਤਰਾਜ਼ ਪ੍ਰਗਟਾਇਆ। ਅਦਾਲਤ ਨੇ ਕਿਹਾ ਕਿ ਸੰਯੁਕਤ ਪਟੀਸ਼ਨ 'ਤੇ ਆਧਾਰ 'ਤੇ ਚੋਣਾਂ 'ਤੇ ਪੂਰੀ ਤਰ੍ਹਾਂ ਪਾਬੰਦੀ ਲਗਾਉਣਾ ਸਹੀ ਨਹੀਂ ਹੈ, ਪੰਚਾਇਤ ਦੇ ਹਰ ਮਸਲੇ ਦੀ ਸੁਣਵਾਈ ਕੀਤੀ ਜਾਵੇਗੀ ਅਤੇ ਫਿਰ ਫੈਸਲਾ ਲਿਆ ਜਾਵੇਗਾ। ਦੱਸ ਦਈਏ ਕਿ ਸਾਰੀਆਂ ਰਿੱਟ ਪਟੀਸ਼ਨਾਂ ਦੀ ਸੁਣਵਾਈ ਸੋਮਵਾਰ ਨੂੰ ਹੋਵੇਗੀ। ਇਸ 'ਤੇ ਰਾਜਾ ਵੜਿੰਗ ਵੀ ਬੋਲੇ ਨੇ। ਪੰਜਾਬ ਦੀਆਂ ਪੰਚਾਇਤੀ ਚੋਣਾਂ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆਈ ਆ, ਜਿੱਥੇ ਕਿ ਚੋਣਾਂ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਅੱਜ ਸੁਣਵਾਈ ਦੌਰਾਨ ਅਦਾਲਤ ਨੇ 9 ਅਕਤੂਬਰ ਨੂੰ 275 ਪੰਚਾਇਤਾਂ ਦੀਆਂ ਚੋਣਾਂ 'ਤੇ ਰੋਕ ਲਗਾਉਣ ਦੇ ਫੈਸਲੇ 'ਤੇ ਇਤਰਾਜ਼ ਪ੍ਰਗਟਾਇਆ। ਅਦਾਲਤ ਨੇ ਕਿਹਾ ਕਿ ਸੰਯੁਕਤ ਪਟੀਸ਼ਨ ਦੇ ਆਧਾਰ 'ਤੇ ਚੋਣਾਂ 'ਤੇ ਪੂਰੀ ਤਰ੍ਹਾਂ ਪਾਬੰਦੀ ਲਗਾਉਣਾ ਸਹੀ ਨਹੀਂ ਹੈ, ਪੰਚਾਇਤ ਦੇ ਹਰ ਮਸਲੇ ਦੀ ਸੁਣਵਾਈ ਕੀਤੀ ਜਾਵੇ ਅਤੇ ਫਿਰ ਫੈਸਲਾ ਲਿਆ ਜਾਵੇ। ਸਾਰੀਆਂ ਰਿੱਟ ਪਟੀਸ਼ਨਾਂ ਦੀ ਸੁਣਵਾਈ ਹੁਣ ਸੋਮਵਾਰ ਨੂੰ ਹੋਵੇਗੀ। ਸੋਮਵਾਰ ਨੂੰ ਅਦਾਲਤ ਦੇ ਵਿੱਚ 300 ਹੋਰ ਪੰਚਾਇਤਾਂ ਦੇ ਮੁੱਦੇ ਇੱਕ ਇੱਕ ਕਰਕੇ ਸੁਣੇ ਜਾਣਗੇ। ਦੱਸ ਦਈਏ ਕਿ ਲੰਘੇ ਬੁੱਧਵਾਰ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਨੇ ਚੋਣਾਂ ਲਈ ਨਾਮਜ਼ਦਗੀਆਂ ਦੌਰਾਨ ਧਾਂਦਲੀਆਂ ਦੇ ਮੱਦੇਨਜ਼ਰ ਦਾਖਲ ਕਰੀਬ 250 ਪਟੀਸ਼ਨਾਂ ਵਾਲੀਆਂ ਪੰਚਾਇਤਾਂ ਦੀ ਚੋਣ ਪ੍ਰਕਿਰਿਆ 'ਤੇ ਰੋਕ ਲਗਾ ਦਿੱਤੀ ਸੀ। ਅਦਾਲਤ ਨੇ ਉਕਤ ਪੰਚਾਇਤਾਂ ਦੀ ਚੋਣ ਪ੍ਰਕਿਰਿਆ 'ਤੇ 16 ਅਕਤੂਬਰ ਤੱਕ ਰੋਕ ਲਗਾ ਦਿੱਤੀ ਸੀ। ਹੁਣ ਇਸ ਦੇ ਉੱਤੇ ਰਾਜਾ ਵੜਿੰਗ ਵੀ ਬੋਲੇ ਨੇ, ਕੀ ਕਹਿੰਦੇ ਨੇ, ਆਓ ਸੁਣਦੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ, ਠੀਕ ਠਾਕ ਹੋ? ਅੱਜ ਮੈਂ ਚੰਡੀਗੜ੍ਹ ਆਇਆ ਸੀਗਾ, ਮੀਟਿੰਗ ਸੀਗੀ ਸਾਡੀ, ਸੋ ਚਿੰਤਾ ਨਾ ਕਰੋ ਤੁਸੀਂ। ਔਰ ਜਿਹੜੀ ਆਪਾਂ ਕੋਰਟ 'ਚ ਆਪਾਂ ਪਾਏ ਹੋਏ ਸੀ ਆਪਣੇ ਰਿਟ ਪਟੀਸ਼ਨ,
ਉਹ ਸੋਮਵਾਰ ਨੂੰ ਤਰੀਕ ਪਈ ਹੈ ਸਾਨੂੰ ਪੂਰਨ ਉਮੀਦ ਹੈ ਕਿ ਫੈਸਲਾ ਸਾਡੇ ਹੱਕ ਵਿੱਚ ਹੋਏਗਾ ਔਰ ਨਾਲ ਦੀ ਨਾਲ ਮੈਂ ਤੁਹਾਨੂੰ ਇਹ ਵੀ ਦੱਸਿਆ ਕਿ ਇੱਕ ਵਾਰੀ ਆਮ ਆਦਮੀ ਪਾਰਟੀ ਦੀਆਂ ਚੀਕਾਂ ਨਿਕਲੀਆਂ ਪਈਆਂ ਚੀਕਾਂ ਨਰੇਟਿਵ ਬਦਲਣਾ ਚਾਹੁੰਦੇ ਆਪਦੇ ਜਾਣੇ ਮੇਰੇ ਖਿਲਾਫ ਤੁਸੀਂ ਦਿਖਾਈ ਚਲੋ ਵੀ ਧੱਕਾ ਜੋ ਤੁਸੀਂ ਕੀਤਾ ਇਹ ਤਾਂ ਕਿਸੇ ਨੇ ਨਹੀਂ ਕੀਤਾ ਔਰ ਗਿੱਦੜਬਾਦ ਚ ਤਾਂ ਹਜੇ ਆਰ ਓ ਸਾਹਿਬਾਨ ਤੇ ਦੂਜੇ ਲੋਕਾਂ ਨੇ ਜੋ ਕੰਮ ਕੀਤਾ ਫੋਰਜਰੀ ਹੋਈ ਉੱਥੇ ਡਾਕੂਮੈਂਟਸ ਦੇ ਨਾਲ 420 ਕਰਕੇ ਵਿਦਰੋਲ ਦੇ ਦਸਤਖਤ ਝੂਠੇ ਕਰਕੇ ਤੁਸੀਂ ਕਹਿੰਦੇ ਹੋ ਤੁਸੀਂ ਬਚੋਗੇ ਬਿਲਕੁਲ ਨਹੀਂ ਬਚੋਗੇ ਹਜੇ ਤਾਂ ਅਸੀਂ ਐਸ ਡੀ ਐਮ ਦੀ ਡਿਪਟੀ ਕਮਿਸ਼ਨਰ ਦੀ ਆਰ ਓ ਸਾਹਿਬਾਨਾਂ ਦੀ ਡਾਇਰੀ ਨੰਬਰ ਲਵਾ ਲਿਆ ਪੁਲਿਸ ਨੂੰ ਰਿਪੋਰਟ ਕੀਤੀ ਹੈ ਕਿ ਇਹਨਾਂ ਤੇ ਪਰਚਾ ਦਰਜ ਕਰਾਉਣਾ ਹੈ ਇਸ ਤੋਂ ਬਾਅਦ 153 ਦੀ ਐਪਲੀਕੇਸ਼ਨ ਲੈ ਕੇ ਕੋਰਟ ਚ ਵੀ ਜਾਵਾਂਗੇ ਕਿਉਂਕਿ ਇਹ ਡਾਕੂਮੈਂਟਸ ਜੋ ਉਹਨਾਂ ਨਾਲ ਕੀਤੀ ਤੁਸੀਂ ਔਰ ਚੀਟਿੰਗ ਕੀਤੀ ਹੈ ਤੁਸੀਂ ਸਾਡੇ ਉਮੀਦਵਾਰਾਂ ਨਾਲ ਸੋ ਸਾਰੇ ਜਾਣੇ ਤਗੜੇ ਰਹੋ ਜਿਨ੍ਹਾਂ ਨੇ ਕਾਗਜ਼ ਕੈਂਸਲ ਕੀਤੇ ਹੈ ਔਰ ਸਰਪੰਚ ਤਗੜੇ ਰਹੋ ਸਰਪੰਚ ਆਪਾਂ ਜਿੱਤਣਾ ਹੀ ਜਿੱਤਣਾ ਹੈ ਬਾਬਾ ਕਿਰਪਾ ਕਰੇ ਤੇ ਭਾਂਡਾ ਮੂਧਾ ਮਾਰਨਾ ਹੈ ਆਮ ਆਦਮੀ ਪਾਰਟੀ ਦਾ दस दे कि पंचायती चोणां दा ऐलान होण तों बाद लगातार पार्टियां दे वल्लों तैयारियां शुरू कर दित्तियां गईआं सन पर इत्थे कुछ धांधलियां नूं देखदिआं हुण हाई कोर्ट तक पंचायती चोणां दा मामला पहुंच गया सोमवार नूं की सुनवाई हुंदी है इह देखणा होवेगा ब्यूरो रिपोर्ट पंजाब दे मुख्यमंत्री भगवंत मान ने पंजाब दे राजपाल कटारिया दे नाल मुलाकात कीती इस मीटिंग दे विच पंजाब दे अहम मुद्दियां ते चर्चा हुई आ इह मुलाकात पंजाब राजभवन विखे हुई सीएम भगवंत मान ने गवर्नर दे नाल मुलाकात कीती दस्सदे कि सूबे दे कई अहम मुद्दियां दे उत्ते चर्चा भी कीती गई है पंजाब दे मुख्यमंत्री भगवंत मान ने पंजाब दे राजपाल कटारिया दे नाल मुलाकात कीती अते उन्हां दे नाल मीटिंग दे विच कई अहम मुद्दियां दे उत्ते गलबात कीती आ अते मुलाकात पंजाब राजभवन दे विच होई आ दस दिए कि इस मामले दे संबंध विच होर जानकारी दे लई असीं नील गर्ग आम आदमी पार्टी दे बुलारे दे नाल गलबात कीती तां उन्हां ने की कहा है आओ तुहानूं सुणाउंदे हां ਅੱਜ ਸੀਐਮ ਭਗਵੰਤ ਮਾਨ ਦੀ ਗਵਰਨਰ ਦੇ ਨਾਲ ਮੁਲਾਕਾਤ ਹੋਈ ਆ ਉਸ ਦੇ ਵਿੱਚ ਕਿਹਾ ਜਾ ਰਿਹਾ ਕਿ ਸੂਬੇ ਦੇ ਕਈ ਅਹਿਮ ਮੁੱਦਿਆਂ ਦੇ ਉੱਤੇ ਚਰਚਾ ਕੀਤੀ ਗਈ ਆ ਮੈਡਮ ਦੇਖੋ ਜਿਹੜੀ ਅੱਜ ਦੀ ਜਿਹੜੀ ਮੀਟਿੰਗ ਹੈ ਕਾਫੀ ਇੰਪੋਰਟੈਂਟ ਆ ਇਸ ਮੀਟਿੰਗ ਦੇ ਵਿੱਚ ਬੇਸਿਕਲੀ ਇਨਫੈਕਟ ਸੈਮੀਨਾਰ ਹੈਗਾ 2 ਦਿਨ ਦਾ ਜਿਸ ਦੇ ਵਿੱਚ ਕਿ ਵਾਈਸ ਚਾਂਸਲਰ ਦੇ ਵੱਖ ਵੱਖ ਯੂਨੀਵਰਸਿਟੀਆਂ ਦੇ ਉਹ ਬੁਲਾਏ ਆ ਯੂਨੀਫਾਰਮ ਯਾਨੀ ਕਿ ਐਜੂਕੇਸ਼ਨ ਦੇ ਵਿੱਚ ਰਿਫੋਰਮਸ ਦੇ ਉੱਤੇ ਗੱਲਬਾਤ ਹੋਣੀ ਹੈ ਸਾਰੀ ਹਾਲੇ ਕੁਝ ਡਿਟੇਲ ਉਸਦੀਆਂ ਹੈ ਨਹੀਂ ਹੈ ਜਦੋਂ ਡਿਟੇਲ ਆਉਂਦੀ ਹੈ ਤੁਹਾਡੇ ਨਾਲ ਡਿਟੇਲ ਦੇ ਵਿੱਚ ਗੱਲ ਬਿਲਕੁਲ ਸਾਂਝੀ ਕਰਾਂਗੇ ਲੇਕਿਨ ਹਾਂ ਇਹ ਸਮਝ ਸਕਦੇ ਕਿ ਐਜੂਕੇਸ਼ਨ ਇੱਕ ਇੰਪੋਰਟੈਂਟ ਮੁੱਦਾ ਹੈਗਾ ਕਿਉਂਕਿ ਕਿਸੇ ਵੀ ਸੂਬੇ ਦੇ ਸਰਵਪੱਖੀ ਵਿਕਾਸ ਲਈ ਜਾਂ ਸਮਾਜ ਦੇ ਮਤਲਬ ਲੌਂਗ ਟਰਮ ਯਾਨੀ ਕਿ ਜਿਹਨੂੰ ਕਹਿੰਦੇ ਇੱਕ ਕ੍ਰਾਂਤੀਕਾਰੀ ਤਬਦੀਲੀ ਲਈ ਐਜੂਕੇਸ਼ਨ ਬਹੁਤ ਵੱਡਾ ਰੋਲ ਅਦਾ ਕਰਦੀ ਹੈ ਸੋ ਇਸ ਕਰਕੇ ਦੇਖੋ ਲੈਟ ਸੀ ਕਿ ਇਸ ਸੈਮੀਨਾਰ ਦੇ ਵਿੱਚੋਂ ਨਿਕਲ ਕੇ ਕੀ ਬਾਹਰ ਆਉਂਦਾ ਦੈਨ ਵੀ ਵਿਲ ਬੀ ਏਬਲ ਟੂ ਗਿਵ ਯੂ ਦਾ ਕੰਪਲੀਟ ਡਿਟੇਲ ਸਰ ਜੇ ਦੂਸਰੇ ਪਾਸੇ ਗੱਲ ਕਰੀਏ ਵੀ ਇੱਕ ਪਾਸੇ ਪੰਚਾਇਤੀ ਚੋਣਾਂ ਨੇ ਕੀ ਪੰਚਾਇਤੀ ਚੋਣਾਂ ਦੇ ਨਾਲ ਕਿਸੇ ਜੁੜੇ ਹੋਏ ਮੁੱਦੇ ਨੂੰ ਜਾਂ ਫਿਰ ਪੰਚਾਇਤੀ ਚੋਣਾਂ ਨੂੰ ਲੈ ਕੇ ਕੋਈ ਮੁਲਾਕਾਤ ਦੇ ਵਿੱਚ ਉਹਨਾਂ ਦੀ ਜਿਹੜੀ ਮੀਟਿੰਗ ਹੁੰਦੀ ਹੈ ਉਹਦੇ ਵਿੱਚ ਕੋਈ ਗੱਲਬਾਤ ਕੀਤੀ ਗਈ ਹੈ ਜੀ ਨਹੀਂ ਨਹੀਂ ਮੈਡਮ ਪੰਚਾਇਤੀ ਮੁੱਦਾ ਯਾਨੀ ਕਿ ਡਿਫਰੈਂਟ ਹੈਗਾ ਇਹ ਜਿਹੜੀ ਮੀਟਿੰਗ ਹੈਗੀ ਹੈ ਇਹ ਐਜੂਕੇਸ਼ਨ ਰਿਫੋਰਮਸ ਨੂੰ ਲੈ ਕੇ ਹੈ ਜੀ ਦੱਸਦੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੇ ਰਾਜਪਾਲ ਕਟਾਰੀਆ ਦੇ ਨਾਲ ਮੁਲਾਕਾਤ ਕੀਤੀ ਇਸ ਮੀਟਿੰਗ ਦੇ ਵਿੱਚ ਪੰਜਾਬ ਦੇ ਕਈ ਅਹਿਮ ਮੁੱਦਿਆਂ ਤੇ ਚਰਚਾ ਹੋਈ ਪਰ ਕਿਹੜੇ-ਕਿਹੜੇ ਮੁੱਦਿਆਂ ਤੇ ਚਰਚਾ ਹੋਈ ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਵੀ ਖੁਲਾਸਾ ਕੀਤਾ ਜਾਵੇਗਾ ਇਹ ਮੁਲਾਕਾਤ ਪੰਜਾਬ ਰਾਜਭਵਨ ਵਿਖੇ ਹੋਈ ਆ ਪੰਚਾਇਤੀ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੰਜਾਬ ਦੇ ਰਾਜਪਾਲ ਕਟਾਰੀਆ ਦੇ ਨਾਲ ਮੁਲਾਕਾਤ ਹੁੰਦੀ ਆ ਕਿਤੇ ਨਾ ਕਿਤੇ ਜਾ ਕੇ ਪੰਚਾਇਤੀ ਚੋਣਾਂ ਦੇ ਨਾਲ ਵੀ ਇਸ ਨੂੰ ਜੋੜਿਆ ਜਾ ਰਿਹਾ ਪਰ ਉੱਥੇ ਹੀ ਜੇਕਰ ਨੀਲ ਗਰਗ ਦੀ ਗੱਲ ਕਰੀਏ ਉਹਨਾਂ ਨੇ ਕਿਹਾ ਕਿ ਇਹ ਮੁਲਾਕਾਤ ਪੰਚਾਇਤੀ ਚੋਣਾਂ ਤੋਂ ਬਿਲਕੁਲ ਹਟ ਕੇ ਆ ਵੀਰੋ ਰਿਪੋਰਟ ਲਗਾਤਾਰ ਪੰਚਾਇਤੀ ਚੋਣਾਂ ਨੂੰ ਲੈ ਕੇ ਘਮਾਸਾਨ ਛਿੜਿਆ ਹੋਇਆ ਜਿੱਥੇ ਰਾਜਾ ਵੜਿੰਗ ਤੇ ਵੀ ਹੁਣ ਪਿੰਡ ਖਿੜਕੀਆਂ ਵਾਲੇ ਦੇ ਇੱਕ ਵਿਅਕਤੀ ਨੇ ਇਲਜ਼ਾਮ ਲਗਾਏ ਨੇ ਉਹਨਾਂ ਨੇ ਰਾਜਾ ਵੜਿੰਗ ਤੇ ਧੱਕੇਸ਼ਾਹੀ ਦੇ ਇਲਜ਼ਾਮ ਲਗਾਏ ਨੇ ਉਹਨਾਂ ਨੇ ਕਿਹਾ ਕਿ ਰਾਜਾ ਵੜਿੰਗ ਤਾਂ ਹੁਣ ਚੋਣਾਂ ਕਰਕੇ ਸਟੰਟ ਖੇਡ ਰਹੇ ਨੇ ਇਹ ਸਭ ਕੁਝ ਕਹਿਣਾ ਆ ਜਸਵਿੰਦਰ ਸਿੰਘ ਖੋਸਾ ਦਾ ਲਗਾਤਾਰ ਪੰਚਾਇਤੀ ਚੋਣਾਂ ਨੂੰ ਲੈ ਕੇ ਘਮਾਸਾਨ ਛਿੜਿਆ ਹੋਇਆ ਜਿੱਥੇ ਰਾਜਾ ਵੜਿੰਗ ਤੇ ਵੀ ਹੁਣ ਪਿੰਡ ਖਿੜਕੀਆਂ ਵਾਲੇ ਦੇ ਸ਼ਖਸ ਨੇ ਇਲਜ਼ਾਮ ਲਗਾ ਦਿੱਤੇ ਨੇ ਉਹਨਾਂ ਨੇ ਆਖਿਆ ਕਿ ਰਾਜਾ ਵੜਿੰਗ ਨੇ ਸ਼ਰਿਆਮ ਧੱਕੇਸ਼ਾਹੀ ਕੀਤੀ ਹੈ ਤੇ ਵੜਿੰਗ ਜਿਮਨੀ ਚੋਣਾਂ ਕਰਕੇ ਸਟੰਟ ਕਰ ਰਹੇ ਨੇ ਇਹ ਕਹਿਣਾ ਆ ਜਸਵਿੰਦਰ ਸਿੰਘ ਖੋਸਾ ਦਾ ਪਰ ਤੁਹਾਨੂੰ ਦੱਸ ਦੇ ਕਿ ਲਗਾਤਾਰ ਉਹਨਾਂ ਦੇ ਵੱਲੋਂ ਸਵਾਲ ਖੜੇ ਕੀਤੇ ਜਾ ਰਹੇ ਨੇ ਰਾਜਾ ਵੜਿੰਗ ਤੇ ਕੀ ਕੁਝ ਬੋਲੇ ਨੇ ਜਸਵਿੰਦਰ ਸਿੰਘ ਖੋਸਾ ਰਾਜਾ ਵੜਿੰਗ ਦੇ ਖਿਲਾਫ ਆਓ ਤੁਹਾਨੂੰ ਸੁਣਾਉਂਦੇ ਹਾਂ ਮੁੱਢ ਤੋਂ ਲੈ ਕੇ ਮਨਪ੍ਰੀਤ ਬਾਦਲ ਦੇ ਨਾਲ ਅਤੇ ਨਾਲ ਹੀ ਸੀਗੇ ਪਿਛਲਾ ਮੈਂ ਇਲੈਕਸ਼ਨ ਦਾ ਨੋਮੀਨੇਟ ਸੀਗਾ ਸਰਪੰਚੀ ਦਾ
सरपंची का उम्मीदवार सीगा। मेरे पिछली बार इन्होंने अमरिंदर सिंह राजा विड़ंग ने ते कांग्रेस पार्टी ने मेरे बेटे दे मेरे घरवाली दे तिन्ना जणियां दे फार्मेसी भरे सीगे तिन्ना दे इन्होंने रिजैक्ट करा के धक्के नाल ये सरपंच बनाया सीगा। ये हुण जिहड़े चीका मार रहे हैं हुण कुछ नहीं होएगा, साफ इन्होंने आप कागज वापस ले है। पिंड का नगर दी नहार वेख के नगर का वेख के सारा कुनबा एक पासे वेख के सारे गरीब अमीर एक पासे वेख के इन्होंने इन्होंने जिहड़े हौसले प्रस्त हो गए इन्होंने आपकी इज्जत बचाने की खातर ये आपके कागज चक के लिया है। तो हुण जिहड़ा राजे विड़ंग नूं मूहरे ला के जिहड़ा ये गिदड़वा ये सिर्फ है जिमनी इलैक्शन के स्टंट है इन्हों के भी लोगों किवें ना किवें भरमाइए भरमा के आपके नाल जोड़ गए गप फेर मार गए। इन्होंने 5 साल पहला सरकार की है कुछ किसी के कुछ नहीं पल्ले पाया इन्होंने आ कोठिया वाले जिन्होंने कोठे लिखे सके लिख के झूठे चक दे क्या माड़ा जहा दर्शन कराए जी। ये लोग जेडे लोगों का हजूम है ये कोई किसी पार्टी प्रति इलैक्शन नहीं सीगा, ये पिंड पद्धर ते सारे लोगों का यह सर्वसहमति इलैक्शन सीगा। इस पिंड पद्धर के इकट्ठ नूं वेख के घबरा के ये तरसेम सिंह ते हथ रखा सी सारे ने इहनूं बनाउणा सीगा। इन्हां ने मनसूबा बनाया भी किवें ना किवें आपां आपदा पैसा भी बचाईए ते आपदा इलैक्शन भी ना लड़ीए ते स्टंट करके जिहड़ा जिमनी चोण का स्टंट हो रहा जिहड़ा होर इहदे च कोई कढ़न पाउण नूं कुछ नहीं सीगा। पिछले साल इन्हां ने मेरे नाल धक्का करिया सीगा मेरे कागज रिजैक्ट कराए सीगे वो सारे संगत नूं पता ही है। दस दे कि बीते दिन राजा विड़िंग धरने ते बैठे हुए सन जिथे कि उन्हां दे उम्मीदवारां दे जिहड़े नामजदगी पत्र सी रद्द कर दिते गए सन, जिस तों बाद राजा विड़िंग दा कहना सी कि उन्हां दे कागजात ठीक होण दे बावजूद भी उन्हां दे नामजदगी पत्रां नूं रद्द कर दिता गया। अजिहा क्यों होया ते मामला हाईकोर्ट तक भी पहुंचा, पर दूसरे पासे पिंड खिड़कियां वाले दे व्यक्ति ने इल्जाम लगाए ने कि राजा विड़िंग खुद स्टंट कर रहे ने अते उन्हां ने साडे ਤੱਕੇਸ਼ਾਹੀ ਕੀਤੀ ਹੈ। ਵੀਰੋ ਰਿਪੋਰਟ। ਲੁਧਿਆਣਾ ਦੇ ਨਿਊ ਰਾਜਗੁਰੂ ਨਗਰ ਦੇ ਵਿੱਚ ਸਰਬਸੰਮਤੀ ਨਾਲ ਜਾਣੀ ਕਿ ਸਹਿਮਤੀ ਦੇ ਨਾਲ ਚੁਣੇ ਗਏ ਸਰਪੰਚ ਨੂੰ ਲੈ ਕੇ ਉਸ ਵੇਲੇ ਵੱਡਾ ਵਿਵਾਦ ਹੋ ਗਿਆ ਜਦੋਂ ਐਡਵੋਕੇਟ ਅਮਰਿੰਦਰ ਸਿੰਘ ਸਾਬਕਾ ਪੰਚ ਇਸ ਵਾਰ ਸਰਪੰਚ ਦੇ ਉਮੀਦਵਾਰ ਵਜੋਂ ਚੋਣ ਮੈਦਾਨ ਦੇ ਵਿੱਚ ਨਿੱਤ ਰਹੇ ਸਨ, ਜਿਸ ਨੂੰ ਲੈ ਕੇ ਪਿੰਡ ਦੇ ਬਾਕੀ ਪੰਚ ਮੈਂਬਰਾਂ ਅਤੇ ਸਰਪੰਚ ਉਮੀਦਵਾਰਾਂ ਨੇ ਇਸਦਾ ਵਿਰੋਧ ਕੀਤਾ। ਪੰਚਾਇਤੀ ਚੋਣਾਂ ਨੂੰ ਲੈ ਕੇ ਕੋਈ ਨਾ ਕੋਈ ਮਾਮਲਾ ਜ਼ਰੂਰ ਦੇਖਣ ਨੂੰ ਮਿਲ ਰਿਹਾ। ਇੱਥੇ ਲੁਧਿਆਣਾ ਦੇ ਨਿਊ ਰਾਜਗੁਰੂ ਨਗਰ ਦੇ ਵਿੱਚ ਸਰਬਸੰਮਤੀ ਦੇ ਨਾਲ ਜਾਣੀ ਕਿ ਸਹਿਮਤੀ ਦੇ ਨਾਲ ਪੰਚਾਇਤ ਚੋਣਾਂ ਨੂੰ ਲੈ ਕੇ ਉਸ ਵੇਲੇ ਵੱਡਾ ਵਿਵਾਦ ਹੋ ਗਿਆ ਜਦੋਂ ਐਡਵੋਕੇਟ ਅਮਰਿੰਦਰ ਸਿੰਘ ਸਾਬਕਾ ਪੰਚ ਇਸ ਵਾਰ ਸਰਪੰਚ ਦੇ ਉਮੀਦਵਾਰ ਵਜੋਂ ਚੋਣ ਮੈਦਾਨ ਦੇ ਵਿੱਚ ਨਿੱਤ ਰਹੇ ਨੇ, ਜਿਸ ਨੂੰ ਲੈ ਕੇ ਪਿੰਡ ਦੇ ਬਾਕੀ ਪੰਚ ਮੈਂਬਰਾਂ ਅਤੇ ਸਰਪੰਚ ਉਮੀਦਵਾਰਾਂ ਨੇ ਇਸਦਾ ਵਿਰੋਧ ਕੀਤਾ। ਆਮ ਆਦਮੀ ਪਾਰਟੀ ਦੇ ਸਰਪੰਚ ਉਮੀਦਵਾਰ ਅਖਿਲ ਸ਼ਰਮਾ ਨੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਪਿੰਡ ਦੇ ਵਿੱਚ ਸਰਬਸੰਮਤੀ ਹੋਵੇ, ਪਿੰਡ ਦੇ ਵਿੱਚ ਆਪਸੀ ਧੜੇਬਾਜ਼ੀ ਨਾ ਹੋਵੇ। ਉੱਥੇ ਇਸ ਮਾਮਲੇ ਦੇ ਉੱਤੇ ਬੋਲਦੇ ਹੋਏ ਹਰੀਓਮ ਸ਼ਰਮਾ ਜੋ ਕਿ ਸਾਬਕਾ ਸਰਪੰਚ ਸਨ ਉਹਨਾਂ ਨੇ ਕੀ ਕਿਹਾ ਹੈ, ਆਓ ਤੁਹਾਨੂੰ ਪਹਿਲਾਂ ਤਾਂ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ। ਅਕਾਲੀ ਦਲ ਤੋਂ ਮੈਂ 2013 ਤੋਂ 18 ਤੱਕ ਸਰਪੰਚ ਰਿਹਾ। ਇਕੱਠ ਕਰਕੇ ਸਾਰਿਆਂ ਨੇ ਸਾਡੇ ਸੱਜਣਾਂ ਨੇ ਸਾਨੂੰ ਜਿਹੜੇ ਪਿੰਡ ਦੇ ਮੋਹਤਵਾਰ ਬੰਦੇ ਨੇ ਜਿਨ੍ਹਾਂ ਨੇ ਵੋਟਾਂ ਦੇ ਵਿੱਚ ਸਪੋਰਟ ਕਰਨੀ ਹੁੰਦੀ ਆ ਉਹਨਾਂ ਨੇ ਸਾਨੂੰ ਬੇਨਤੀ ਕੀਤੀ ਬਈ ਜੇ ਆਪਾਂ ਸਰਬਸੰਮਤੀ ਕਰ ਲਈਏ ਤਾਂ ਬਹੁਤ ਇੱਥੇ ਵਧੀਆ ਕੰਮ ਹੋ ਜੂਗਾ। ਪਹਿਲਾਂ ਸਾਰੇ ਮੇਰੇ 'ਤੇ ਸਰਬਸੰਮਤੀ ਕਰਦੇ ਸੀ ਵੀ ਤੁਸੀਂ ਖੜ੍ਹੇ ਹੋਵੋ ਅਸੀਂ ਤੁਹਾਡਾ ਸਾਥ ਦਿੰਦੇ ਹਾਂ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਹੀ ਬੇਨਤੀ ਕੀਤੀ ਮੈਂ ਅਕਾਲੀ ਦਲ ਤੋਂ ਹਾਂ, ਹੋ ਸਕਦਾ ਪਿੰਡ ਦੇ ਲਈ ਭਲੇ ਲਈ ਗਰਾਂਟਾਂ ਨਾ ਆਉਣ ਵਿਕਾਸ ਲਈ, ਮੈਂ ਸਾਨੂੰ ਪੰਚ ਦੇ ਦਿਓ ਤੁਸੀਂ ਸਰਪੰਚ ਜਿਹੜਾ ਮਰਜ਼ੀ ਲੈ ਲਓ। ਡਿਮਾਂਡ ਇਹ ਆ ਵੀ ਇਹ ਐਵੇਂ ਝੂਠਾ ਪ੍ਰਚਾਰ ਕਰ ਰਹੇ ਨੇ ਵੀ ਸਾਡੇ ਘਰ ਜੀ ਪੁਲਿਸ ਭੇਜੀ ਜਾ ਰਹੀ ਹੈ, ਸਾਨੂੰ ਵਿਜੀਲੈਂਸ ਦੇ ਨੋਟਿਸ ਆ ਰਹੇ ਨੇ। ਇਹ ਝੂਠੇ ਪ੍ਰਚਾਰ ਨੂੰ ਛੱਡਣ, ਜਿਹੜੀ ਪਿੰਡ ਦੀ ਭਲਾਈ ਦਾ ਕੰਮ ਆ ਭਲਾਈ ਵੱਲ ਨੂੰ ਚੱਲਣ ਨਾ ਕਿ ਇੱਧਰ ਨੂੰ ਚੱਲਣ। ਇੱਥੇ ਹੀ ਬਸ ਨਹੀਂ ਹੁੰਦੀ, ਇਸ ਮਾਮਲੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਕਿਹਾ ਕਿ ਸਾਬਕਾ ਸਰਪੰਚ ਤੇ ਪਹਿਲਾਂ ਹੀ ਵਿਜੀਲੈਂਸ ਦੀ ਇਨਕੁਆਇਰੀ ਚੱਲ ਰਹੀ ਹੈ। ਉਹਨਾਂ ਨੇ ਕਿਹਾ ਕਿ ਪਿੰਡ ਦੇ ਵਿੱਚ ਆਪਸੀ ਭਾਈਵਾਲ ਹੋਣੀ ਜ਼ਰੂਰੀ ਹੈ, ਤਾਂ ਹੀ ਪਿੰਡ ਦਾ ਵਿਕਾਸ ਹੋਵੇਗਾ। ਉਹਨਾਂ ਨੇ ਕਿਹਾ ਕਿ ਸਾਨੂੰ ਸਹਿਮਤੀ ਦੇ ਨਾਲ 5 ਲੱਖ ਰੁਪਏ ਦੀ ਗ੍ਰਾਂਟ ਵੀ ਮਿਲਣੀ ਸੀ ਜੋ ਹੁਣ ਨਹੀਂ ਮਿਲੇਗੀ, ਤੇ ਨਾਲ ਹੀ ਉਹਨਾਂ ਨੇ ਕਿਹਾ ਕਿ 95% ਤੋਂ ਵੱਧ ਲੋਕ ਸਾਡੇ ਨਾਲ ਨੇ, ਜਦੋਂ ਕਿ ਦੂਜੇ ਪਾਸੇ ਸਰਪੰਚ ਤੇ ਉਮੀਦਵਾਰ ਐਡਵੋਕੇਟ ਅਮਰਿੰਦਰ ਸਿੰਘ ਨੇ ਕਿਹਾ ਕਿ ਲੋਕਤੰਤਰ ਦੇ ਵਿੱਚ ਹਰ ਕਿਸੇ ਨੂੰ ਚੋਣ ਲੜਨ ਦਾ ਅਧਿਕਾਰ ਹੈ। ਹੋਰ ਕੀ ਕੁਛ ਕਹਿਣਾ ਆ ਐਡਵੋਕੇਟ ਅਮਰਿੰਦਰ ਸਿੰਘ ਸਰਪੰਚ ਉਮੀਦਵਾਰ ਦਾ, ਆਓ ਸੁਣਾਉਂਦੇ ਹਾਂ। ਵੀ ਸਾਡੇ ਜਿਹੜੇ ਮੂਲ ਅਧਿਕਾਰ ਨੇ ਨਾ, ਬਿਜਲੀ, ਪਾਣੀ, ਹਵਾ, ਸਾਡਾ ਸੜਕਾਂ, ਸੀਵਰੇਜ, ਇਹਦੇ ਨਾਲ ਨਾਲ ਹਰ ਨਾਗਰਿਕ ਦਾ ਇੱਕ ਮੂਲ ਅਧਿਕਾਰ ਹੁੰਦਾ ਹੈ ਵੀ ਉਹ ਕਿਤੇ ਵੀ ਚੋਣ ਲੜ ਸਕਦਾ, ਕਿਤੇ ਵੋਟ ਪਾ ਸਕਦਾ, ਕਿਤੇ ਵੋਟ ਪਵਾ ਸਕਦਾ। ਇਹ ਸਾਡੇ ਮੂਲ ਅਧਿਕਾਰਾਂ 'ਤੇ
दिस इज़ वन ऑफ द बेसिक एंड फंडामेंटल राइट्स इन आर डेमोक्रेसी। जदों एक भी इंसान किसी कैंडीडेट नू ना मंजूर करता है एदा मतलब ही इज टोटली फ्री टू कंटेस्ट टू इग्नोर ते किसी का भी विरोध करन वास्ते हर बंदे को पावर है। दूसरा मेरा मनना है कि जिहड़े साडे हिंदुस्तान दे विच ना जिहड़े पंजाबी ने साडे ये पढ़े लिखे घट भी होण भावें इन्हां दा आई क्यू एक पढ़े लिखे बाहरले मुल्कां दे नालों किते ज़्यादा ते जिहड़े तुहाडे कोल उत्थे बह के तुहानू प्रेस कॉन्फ्रेंस दे विच झूठ ते भंडी प्रचार रही है गल कह रहे ने वी आ बंदा बाहरों आया इन्हां सारिआं ने मैनू बना के ते जिताया सी। हुण तुहानू दस दईए कि जदों तों पंचायती चोणां दा ऐलान होया है उदों तों हिंसक घटनावां निकल के सामने आ रहीआं ने अते सहमती नाल बणाए हुए सरपंचां ते भी सवाल खड़े कीते जा रहे ने ते उत्थे ही विवाद भी खड़े हो रहे ने। ब्यूरो रिपोर्ट। उधर चंडीगढ़ दे विच पंजाब कांग्रेस दी अहम मीटिंग हुई आ। पंजाब कांग्रेस प्रधान राजा वड़िंग दी अगवाई दे हेठ मीटिंग कीती गई आ ते इस दौरान पंजाब कांग्रेस इंचार्ज दविंदर यादव भी मौजूद सन। इस दौरान लोकसभा दे विच विरोधी धिर दे आगू प्रताप ते कई विधायक भी मौजूद रहे जिथे कि पंचायती चोणां नूं लै के चर्चा कीती गई। उधर चंडीगढ़ दे विच पंजाब कांग्रेस दी अहम मीटिंग हुई जिथे कि पंजाब कांग्रेस प्रधान राजा वड़िंग दी अगवाई हेठ मीटिंग कीती गई है ते इस दौरान पंजाब कांग्रेस इंचार्ज दविंदर यादव भी मौजूद सन। इसे दौरान लोकसभा दे विच विरोधी धिर दे आगू प्रताप भाजपा दे कई विधायक भी मौजूद रहे जिथे कि पंचायती चोणां नूं लै के चर्चा कीती गई है। इस नाल ही जिमनी चोणां ते भी चर्चा हुई है। इस मीटिंग दे विच पंजाब दी मौजूदा सियासी हालातां नूं लै के मंथन भी कीता गया। इह वी कहा जा रहा है कि नामजदगियां रद्द करन नूं लै के प्रशासन ते सवाल चुके गए ने। दस दे कि इस तों बाद राजा वड़िंग अपने फेसबुक पेज ते लाइव भी होए रहे उन्होंने की कुछ कहा है आओ तुहानू सुनाउंदे हां। सत श्री अकाल दोस्तों, की हाल है, ठीक ठाक हो? अज मैं चंडीगढ़ आया सीगा, मीटिंग सीगी साडी। सो चिंता ना करो तुसी और जिहड़ी आपां कोर्ट च आपां पाए वे सी अपने रिट पटीशन उह सोमवार नूं तरीक पई है। सानू पूरन उम्मीद है कि फैसला साडे हक विच होएगा। और नाल दी नाल मैं तुहानूं इह वी दस दिआं कि इक वारी आम आदमी पार्टी दीआं चीकां निकलियां पईआं, चीकां नरेटिव बदलना चाहुंदे आपदे जाणे। ਹੁਣ ਕੁਝ ਲੋਕਾਂ ਨੂੰ ਗਿੱਦੜਵੇ ਦਿਆਂ ਨੂੰ ਫੜ ਕੇ ਨਿਊਜ਼ 18 ਤੇ ਹੋਰ ਦੂਜੇ ਕਈ ਚੈਨਲਾਂ ਤੇ ਇੰਟਰਵਿਊ ਕਰਾ ਰਹੇ ਹੈ ਤੇ ਉਹ ਇੰਟਰਵਿਊ ਕਰਾ ਰਹੇ ਹੈ ਜਾਂ ਦਰਸਾ ਰਹੇ ਵੀ ਇਹ ਤਾਂ ਪਹਿਲਾਂ ਵੀ ਧੱਕਾ ਹੋਇਆ ਸੀ, ਫਿਰ 7 ਸਾਲ ਕਿਉਂ ਨਹੀਂ ਵਿਖਾਇਆ ਜੇ ਧੱਕਾ ਹੋਇਆ ਸੀ ਤਾਂ ਪਹਿਲਾਂ? ਉਹ ਚੈਨਲਾਂ ਦੇ ਵਿਚਾਰਿਆਂ ਦੇ ਗਿੱਚੀ ਤੇ ਇੱਥੇ ਮਰੋੜ ਲੈਂਦੇ ਆ, ਫਿਰ ਉਹ ਕੀ ਕਰਨ? ਸੋ ਆਮ ਆਦਮੀ ਪਾਰਟੀ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਇੱਦਾਂ ਨਰੇਟਿਵ ਨਹੀਂ ਬਦਲਿਆ ਜਾਣਾ ਪੰਜਾਬ ਦਾ ਇਹੋ ਜਿਹੀਆਂ ਕਹਾਣੀਆਂ ਸੁਣਾਉਣ ਦੇ ਨਾਲ ਕਿ ਵੀ ਐਂ ਹੋਇਆ ਸੀ। ਨਾ ਅਸੀਂ ਧੱਕਾ ਕਦੇ ਕੀਤਾ ਤੇ ਨਾ ਅਸੀਂ ਧੱਕਾ ਸਹਿੰਦੇ ਹਾਂ। ਤਾਂ ਅਸੀਂ SDM ਦੀ, ਡਿਪਟੀ ਕਮਿਸ਼ਨਰ ਦੀ, RO ਸਾਹਿਬਾਨਾਂ ਦੀ ਡਾਇਰੀ ਨੰਬਰ ਲਵਾ ਲਿਆ, ਪੁਲਿਸ ਨੂੰ ਰਿਪੋਰਟ ਕੀਤੀ ਹੈ ਕਿ ਇਹਨਾਂ ਤੇ ਪਰਚਾ ਦਰਜ ਕਰਾਉਣਾ। ਇਸ ਤੋਂ ਬਾਅਦ 153 ਦੀ ਐਪਲੀਕੇਸ਼ਨ ਲੈ ਕੇ ਕੋਰਟ ਚ ਵੀ ਜਾਵਾਂਗੇ। ਤਗੜੇ ਰਹੋ ਜਿਨ੍ਹਾਂ ਨੇ ਕਾਗਜ਼ ਕੈਂਸਲ ਕੀਤੇ ਹੈ, ਔਰ ਸਰਪੰਚ ਤਗੜੇ ਰਹੋ, ਸਰਪੰਚ ਆਪਾਂ ਜਿੱਤਣਾ ਹੀ ਜਿੱਤਣਾ ਹੈ, ਬਾਬਾ ਕਿਰਪਾ ਕਰੇ ਤੇ ਭਾਂਡਾ ਮੂਧਾ ਮਾਰਨਾ ਹੈ ਆਮ ਆਦਮੀ ਪਾਰਟੀ ਦਾ। ਦੱਸ ਦੇ ਕਿ ਰਾਜਾ ਵੜਿੰਗ ਨੇ ਕਿਹਾ ਹੈ ਕਿ ਇੱਥੇ ਕਾਫੀ ਸਾਰੀਆਂ ਪਾਰਟੀਆਂ ਘਬਰਾਈਆਂ ਹੋਈਆਂ ਨੇ ਤੇ ਦੂਸਰੇ ਪਾਸੇ ਰਾਜਾ ਵੜਿੰਗ ਨੇ ਕਿਹਾ ਕਿ ਅੱਜ ਜੋ ਮੀਟਿੰਗ ਹੋਈ ਆ ਉਸ ਦੇ ਵਿੱਚ ਕਈ ਮੁੱਦਿਆਂ ਤੇ ਚਰਚਾ ਹੋਈ ਆ। ਉਹਨਾਂ ਨੇ ਕਿਹਾ ਕਿ ਅਸੀਂ ਜਿਮਨੀ ਚੋਣਾਂ ਤੇ ਵੀ ਚਰਚਾ ਕੀਤੀ ਹੈ ਤੇ ਦੂਸਰੇ ਪਾਸੇ ਉਹ ਪੰਜਾਬ ਸਰਕਾਰ ਤੇ ਤੰਜ ਕੱਸਦੇ ਹੋਏ ਵੀ ਨਜ਼ਰ ਆਏ ਨੇ। ਬਿਊਰੋ ਰਿਪੋਰਟ। ਦਿੱਲੀ ਕੈਬਨਿਟ ਨੇ ਵੀਰਵਾਰ ਨੂੰ ਇੱਕ ਵੱਡਾ ਫੈਸਲਾ ਲਿਆ। ਵਿਧਾਇਕ ਫੰਡ ਨੂੰ ਸਾਲਾਨਾ 10 ਕਰੋੜ ਰੁਪਏ ਤੋਂ ਵਧਾ ਕੇ 15 ਕਰੋੜ ਰੁਪਏ ਕਰਨ ਦਾ ਫੈਸਲਾ ਲਿਆ ਗਿਆ ਹੈ। ਇਸ ਸੰਬੰਧੀ ਪ੍ਰੈਸ ਕਾਨਫਰੰਸ ਦੇ ਜ਼ਰੀਏ CM ਆਤਿਸ਼ੀ ਨੇ ਕਿਹਾ ਕਿ ਹੁਣ ਦਿੱਲੀ 'ਚ ਵਿਧਾਇਕਾਂ ਨੂੰ ਹਰ ਸਾਲ ਵਿਧਾਇਕ ਫੰਡ ਵਿੱਚ 15 ਕਰੋੜ ਰੁਪਏ ਦਿੱਤੇ ਜਾਣਗੇ। ਦਿੱਲੀ ਕੈਬਨਿਟ ਨੇ ਵੀਰਵਾਰ ਨੂੰ ਇੱਕ ਵੱਡਾ ਫੈਸਲਾ ਲਿਆ ਜਿੱਥੇ ਕਿ ਵਿਧਾਇਕ ਫੰਡਾਂ ਨੂੰ ਸਾਲਾਨਾ 10 ਕਰੋੜ ਰੁਪਏ ਤੋਂ ਵਧਾ ਕੇ ਸਿੱਧਾ 15 ਕਰੋੜ ਰੁਪਏ ਕਰਨ ਦਾ ਫੈਸਲਾ ਲੈ ਲਿਆ। ਇਸ ਸੰਬੰਧੀ ਪ੍ਰੈਸ ਕਾਨਫਰੰਸ ਦੇ ਜ਼ਰੀਏ
सीएम आतिशी ने कहा कि हुण दिल्ली च विधायकां नूं हर साल विधायक फंड दे विच 15 करोड़ रुपए दिते जाणगे। उन्हां ने कहा कि यह राशि होरनां सूबिआं नालों कई गुणा वध है। सीएम आतिशी अनुसार पिछले 10 सालां तों दिल्ली सरकार ने अरविंद केजरीवाल की अगवाई दे विच दिल्ली दे लोकां दी बेहतरी लई काम कीता आ, इह अगे भी जारी रहेगा। सीएम आतिशी ने कहा कि अज दिल्ली सरकार दी कैबिनेट ने एक अहम मीटिंग दे विच विधायक फंड नाल जुड़िया वड्डा फैसला लिया। विधायक फंड लोकतंत्र दे विच महत्वपूर्ण हुंदा आ, इस नाल जनता अपने हलके च छोटे वड्डे विकास कार्ज विधायक जरिए करवा सकदी है। विधायक फंड जनता दी आवाज है। उन्हां ने कहा कि अज दिल्ली सरकार दी कैबिनेट ने अहम फैसला लिया कि दिल्ली दे विच विधायक फंड नूं सालाना 10 करोड़ रुपए तो वधा के 15 करोड़ रुपए कर दिता गया। आज दिल्ली सचिवालय में दिल्ली सरकार की कैबिनेट की महत्वपूर्ण बैठक थी, जिसमें MLA फंड यानी विधायक फंड से जुड़ा हुआ एक बहुत बड़ा फैसला हुआ है। दिल्ली में विधायक फंड को 10 करोड़ प्रति वर्ष से बढ़ाकर 15 करोड़ प्रति वर्ष कर दिया है। पूरे देश में किसी भी राज्य में इतना विधायक फंड किसी भी सरकार ने आज तक नहीं दिया है। अगर हम आंकड़े देखने जाएं तो गुजरात 1.5 करोड़ प्रति साल विधायक फंड देता है हर MLA कॉन्स्टिट्यूएंसी के लिए। आंध्र प्रदेश, कर्नाटका 2 करोड़ हर साल देते हैं। ओडिशा, तमिलनाडु, मध्य प्रदेश 3 करोड़ और कई राज्य जैसे महाराष्ट्र, केरला, झारखंड, उत्तराखंड, तेलंगाना, राजस्थान 5 करोड़ प्रतिवर्ष विधायक फंड के तौर पे देते हैं। अब दिल्ली 15 करोड़ रुपए प्रतिवर्ष विधायक फंड के माध्यम से देगा। ना सिर्फ ये पूरे देश में सबसे ज़्यादा है, बल्कि एग्जिस्टिंग स्टेट से 3 गुना ज़्यादा है। पिछले 10 साल से दिल्ली की सरकार अरविंद केजरीवाल जी के नेतृत्व में दिल्ली के लोगों के लिए काम करती आई है, चाहे वो झुग्गी झोपड़ी में रहने वाले दिल्ली वाले हों, चाहे अनऑथराइज्ड कॉलोनीज में रहने वाले दिल्ली वाले हों, चाहे बड़ी बड़ी कोठियों में रहने वाले दिल्ली वाले हों। उसी तरह से आने वाले समय में भी लगातार दिल्ली सरकार दिल्ली के लोगों के लिए काम करती रही। सीएम आतिशी मुताबिक पिछले 10 सालों तो दिल्ली सरकार अरविंद केजरीवाल की अगुवाई च दिल्ली के लोगों लिए काम कर रही है। आतिशी ने ट्विटर ते कहा कि आज दिल्ली कैबिनेट ने दिल्ली च विधायक फंड नूं 10 करोड़ रुपए तो वधा के 15 करोड़ रुपए करन दा फैसला किया। यह देश भर के दूजे राज्यों नालों बहुत ज्यादा है। इस फैसले तो बाद हुण अरविंद केजरीवाल की अगुवाई हेठ दिल्ली वासियों के काम दुगनी रफ्तार दे नाल होणगे। ब्यूरो रिपोर्ट। एक बार फिर तो नजर मारदे हां अज दीआं हेडलाइंस ते। दलजीत दोसांझ दी फिल्म 50-95 च कट लाउण दा मामला। SGPC मेंबर गरेवाल वल्लों जथेदार नाल मुलाकात। गुरचरण सिंह गरेवाल ने जथेदार नूं सौंपिया मंग पत्र। पंचायती चोणां दे मुद्दे ते बलकौर सिंह दा बयान। दूजे सरपंच उम्मीदवार ते भटके बलकौर सिंह। विरोधी धिर नूं सुनाईयां खरियां खरियां। पंचायती चोणां नूं लै के वड्डी अपडेट। सोमवार नूं इक इक मुद्दे ते होवेगी सुनवाई। राजा विडिंग भी बोले, सानू है उम्मीद साडे हक च होवेगा फैसला। सीएम मान ने कीती गवर्नर नाल मुलाकात। सूबे दे अहम मुद्दियां ते कीती चर्चा। राजभवन गए सन सीएम मान। पंजाब न्यूज़ बुलेटिन दे विच फिलहाल दे लई इना ही। मैनू दिओ इजाजत। धन्यवाद।